अफरीकन डिज़ देख सकते हो, बहुत सोहनी होंगी है। सत श्री अकाल जी सारिआं नूं, उम्मीद करदे तुसीं सारे ठीक ठाक होवोगे ते अपने अपने कम्मां कारां दे विच बिजी होवोगे। ते अज आपां लाउणे आ विंटर सीजन फलावर प्लांट दे बीज, ते उहनां दे बीज लगाउण लग्गियां। वैसे तां हुण हजे टैंपरेचर ज़्यादा ही आ, थोड़ा जिहा गर्मी हैगी है, गरमैश पै रही है, पर फिर भी आपां थोड़े जिहे लगा लैंदे आ, लगा के देखदे आ कि किन्ने क ग्रो हुंदे आ, किन्ने क नहीं ग्रो हुंदे। ते जां जदों सितंबर दे विच ज़्यादा बेहतर टाइम, तां अगस्त दा एंड ते सितंबर दे विच लगाउणे ही बहुत वधिया रहिंदे आ। पर हुण बारिश दा टाइम आ, लग गया भी देख लीए लगा के कि जिन्ने क किन्ने क हुंदे आ, किन्ने क नहीं हुंदे, ते आपां थोड़े थोड़े लगा के देखणे आ कि सारे नहीं बीज बीजणे, ते जदों आपां फिर थोड़े थोड़े लावांगे। ते हुण आपां दसदे आ वी किहड़े किहड़े बीज आपां बीजणे आ। हुण इक तां आपां सब तों पहले नंबर ते तां लै लिया मैरीगोल्ड, जिहड़ा गेंदा। गेंदा इह इक हैगा जैलो रंग दा, आ हैगा ओरेंज कलर दा, महरून कलर का भी आता। उन्होंने आप ठहर के ग्रो करांगे, हजे नहीं करते, अगस्त के एंड दे विच ग्रो करांगे। ते आ जिहड़े बीज बरीक बरीक दिख रहे आ, बरीक काले काले, ये कॉगस्कॉन दे आ, जो कि आपां कुक्कड़ कलंगी भी कह देंदे आ, कॉगस्कॉन भी कह देंदे आ उसनू, उस दे बीज है। ये दो वरायटी दे विच आउंदा, एक तां एक दी हाइट तां एक फुट तक, अद्धे फुट तक ही हुंदी है, जदों कि उह एक दो पत्ते कढ के ही फलावरिंग आपदी शुरू कर दिंदा। ते ये आ जिहड़ा ये मेरे बीज हैगे, जिहड़े इहदी हाइट चली जांदी आ 5-6 फुट तक चली जांदी आ, ते उस टाइम ते इहदा फुल लगना शुरू हुंदा, ते फुल इहदा बहुत सोहना हुंदा गा, जिवें शलीन दे फुल हुंदे आ, इस तरह दा फुल हुंदा गा इहदा। ते आ कुछ हुण आपां आ लै ली हैगी, मतलब ये हैगी आ गुल शर्फी, जिहनूं कैंडूला भी कह दिंदे आ, गुल शर्फी है। गुल शर्फी दे बीज भी बहुत सोहने हुंदे आ, बहुत सोहने फलावर हुंदे आ, ते इहदे गेंदे वांगू ही पीले जैलो रंग दे ओरेंज कलर दे फलावर हुंदे आ। कुछ आपां इस नूं भी बीजांगे। ते आ कुछ हुण आपां लै लियागे, आ जिहड़े हैगे आ इह हैगी आ अपनी अफरीकन डेजी। अफरीकन डेजी दे मेरे कोल बहुत सारे बीज पए आ, पर मैं हजे ये घट ही बीजूंगी, क्योंकि यह थोड़ी जी मतलब ठंड भालदे हैगी, जदों ज़्यादा माड़ा जिहा मौसम ठीक हो गया उस टाइम ते फिर मैं ये ग्रो ज़्यादा ग्रो फेर करूँगी। ते ये थोड़े जी थोड़े थोड़े आपां बीज पहला बीज के देखने, तुसीं भी इसे तरह ही करना, पहला सारे बीज नहीं बीजने, क्योंकि अपने बीज अपने कोलों खत्म ही हो जाएंगे, फिर आपां दे कोल बीजन नूं कुछ रहने नहीं, तां कि आपां थोड़े थोड़े बीज सारे लै लैने। हुण आपां ये हैगी अपनी कॉसमोस, कॉसमोस दे बीज, कॉसमोस दे फलार भी तुसीं देख सकते हो, बहुत सोहने हुंदे आ ये, मजेंटा कलर दे, वाइट कलर दे, जैलो कलर दे, पीच कलर दे, बहुत सोहने कलर हुंदे आ इहदे विच, इह भी आपां ग्रो करांगे। ते आ इक हुण आ गया अपने कोल गलाड़िया, गलाड़िया भी बहुत वधिया प्लांट हैगा, जो कि अपना जां तां आपां इहनूं रेनी सीजन दे विच भी ग्रो कर सकदे आ, ते उस तों बाद आपां इहनूं फरवरी मार्च अप्रैल दे विच कदों भी ग्रो कर सकदे आ। इहनूं साल दे विच दो वारी ग्रो कर सकदे आ, ते दो वारी इह हर टाइम फुल फलावर दिंदा ही रहिंदा, इस दे पत्ती घट ते फलावर ज़्यादा आउंदे आ। ਇਹ ਸੀ ਆਪਣੇ ਫਲਾਵਰਾਂ ਦੇ ਬੀਜ, ਅਤੇ ਆਓ ਹੁਣ ਆਪਾਂ ਇਹਨਾਂ ਨੂੰ ਗਰੋ ਕਰਨਾ ਦੱਸਦੇ ਹਾਂ ਵੀ ਕਿਵੇਂ ਗਰੋ ਕਰਦੇ ਹਾਂ। ਆਓ ਹੁਣ ਆਪਾਂ ਇਹਨਾਂ ਨੂੰ ਲਾਉਣਾ, ਇਹ ਹੈਗੀ ਕੋਸਮੋਸ, ਇੱਕ ਹਿੱਸਾ ਆਪਾਂ ਇੱਕ ਇਸ ਤਰ੍ਹਾਂ ਦੋ ਪਾਰਟ ਬਣਾ ਲਾਂਗੇ, ਤਾਂ ਕਿ ਆਪਾਂ ਨੂੰ ਪਤਾ ਲੱਗਦਾ ਰਹੇ। ਇੱਕ ਹਿੱਸੇ ਦੇ ਵਿੱਚ ਤਾਂ ਆਪਾਂ ਕੋਸਮੋਸ ਦੇ ਬੀਜ ਇਸ ਤਰ੍ਹਾਂ ਐਂ ਖਲਿਆਰ ਦਿਆਂਗੇ, ਇਸ ਤਰ੍ਹਾਂ ਐਂ ਖਲਿਆਰ ਦਿਆਂਗੇ, ਅਤੇ ਇਸ ਦੇ ਉੱਤੇ ਹਲਕੀ ਜਿਹੀ ਇੱਕ ਲੇਅਰ ਮਿੱਟੀ ਦੀ ਪਾ ਦਿਆਂਗੇ, ਅਤੇ ਇਸ ਤਰ੍ਹਾਂ ਕਰਕੇ ਇਹ ਆਪਾਂ ਕੋਸਮੋਸ ਦੇ ਵੀ ਪਾਤੇ। ਹਿੱਸੇ 'ਚ ਤਾਂ ਆਪਾਂ ਇੱਕ ਸਾਈਡ ਦੇ ਉੱਤੇ ਤਾਂ ਆਪਾਂ ਕੋਸਮੋਸ ਦੇ ਪਾਤੇ, ਅਤੇ ਆਹ ਸਾਈਡ ਦੇ ਵਿੱਚ ਆਪਾਂ ਪਾ ਦਿਆਂਗੇ ਇਹਨਾਂ ਨੂੰ ਦੂਜਾ ਕੈਂਡੂਲਾ, ਗੁਲ ਸ਼ਰਫੀ, ਗੁਲ ਸ਼ਰਫੀ ਦੇ ਪਾ ਦਾਂਗੇ ਇਸ ਤਰ੍ਹਾਂ ਇਹਨਾਂ ਨੂੰ। ਹੁਣ ਇਹਦੇ ਉੱਤੇ ਹੁਣ ਆਪਾਂ ਇੱਕ ਮਿੱਟੀ ਦੀ ਲੇਅਰ, ਹਲਕੀ ਮਿੱਟੀ ਦੀ ਲੇਅਰ ਵਿਛਾ ਦਿਆਂਗੇ, ਜੋ ਕਿ ਇਹਨੂੰ ਇਹ ਢਕੇ ਰਹਿਣਾ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਐਂ ਮਿੱਟੀ ਦੀ ਲੇਅਰ ਇਹਨੂੰ ਚੰਗੀ ਤਰ੍ਹਾਂ ਇਹਦੇ ਉੱਤੇ ਵਿਛਾ ਕੇ ਫਿਰ ਆਪਾਂ ਹਲਕੇ ਬੂੰਦਾਂ ਪਾਣੀ ਦੀਆਂ ਪਾ ਦਿਆਂਗੇ।
ਦੇਖਦੇ ਆ ਆਪਾਂ ਕਿਸ ਤਰ੍ਹਾਂ ਕਿੰਨੇ ਦਿਨਾਂ ਵਿੱਚ ਗਰੋ ਹੁੰਦੇ ਆ। ਥੋੜੇ ਥੋੜੇ ਬੀਜ ਲਗਾਵਾਂਗੇ ਹੁਣ ਆਪਾਂ, ਚਾਹੇ ਬਾਰਿਸ਼ ਪੈ ਰਹੀ ਆ ਪਰ ਫਿਰ ਵੀ ਗਰਮੈਸ਼ ਤਾਂ ਹੈਗੀ ਆ, ਹਜੇ ਗਰਮੀ ਆ ਨਾ, ਤਾਂ ਕਰਕੇ ਘੱਟ ਬੀਜ ਲਗਾਵਾਂਗੇ। ਤੇ ਜਦੋਂ ਆਪਣੀ ਆ ਜਾਂਦੀ ਆ ਸਤੰਬਰ ਤੇ ਅਕਤੂਬਰ ਦੇ ਵਿੱਚ ਤਾਂ ਬਹੁਤ ਵਧੀਆ, ਫਿਰ ਸਾਰੇ ਜਿੰਨੇ ਵੀ ਬੀਜ ਆਪਾਂ ਬੀਜਾਂਗੇ ਉਨੇ ਲੱਗ ਕੇ ਤਿਆਰ ਹੋ ਜਾਣਗੇ ਇਹਨਾਂ ਦੇ। ਹੁਣ ਸਤੰਬਰ ਅਕਤੂਬਰ ਦੇ ਵਿੱਚ ਫੁੱਲ ਖਿੜਨ ਲੱਗ ਜਾਣਗੇ, ਆਪਾਂ ਨੂੰ ਫੁੱਲ ਦੇਣ ਲੱਗ ਜਾਣਗੇ। ਹੁਣ ਆਪਾਂ ਬੀਜ ਜਿਹੜੇ ਬਹੁਤ ਛੋਟੇ ਬੀਜ ਆ ਇਹਨਾਂ ਦੇ ਉੱਤੇ ਕੋਈ ਵੀ ਲੇਅਰ ਨਹੀਂ ਵਿਛਾਉਣੀ, ਇਹ ਆਪਣੇ ਕੌਗਸ ਕੌਣ ਦੇ ਆ ਕੁੱਕੜ ਕਣਗੀ ਦੇ, ਅਤੇ ਇਹਨਾਂ ਦੇ ਉੱਤੇ ਕੋਈ ਲੇਅਰ ਨਹੀਂ ਉਹ ਕਰਨੀ, ਕਿਉਂਕਿ ਇਹ ਬੀਜ ਬਰੀਕ ਬਹੁਤ ਆ, ਤੁਸੀਂ ਦੇਖ ਸਕਦੇ ਹੋ ਬਰੀਕ ਬਹੁਤ ਜ਼ਿਆਦਾ ਬਰੀਕ ਹੈਗਾ। ਅਤੇ ਇਸ ਤਰ੍ਹਾਂ ਇਹ ਬਹੁਤ, ਇਹ ਤਾਂ ਜੇ ਪੌਦੇ ਆਪਣੇ ਜਿੱਥੇ ਲੱਗੇ ਹੋਏ ਆ ਅਤੇ ਵਿੱਚੇ ਆਪੇ ਬੀਜ ਵੀ ਝੜ ਜੇ ਉਸ ਤੋਂ ਵੀ ਗਰੋ ਹੋ ਜਾਂਦਾ। ਮੇਰੇ ਕਈ ਵਾਰੀ ਕਿਆਰੀ ਦੇ ਵਿੱਚ ਆਪੇ ਹੀ ਗਰੋ ਹੋਏ ਹੁੰਦੇ, ਮੈਂ ਕਦੇ ਬੀਜੇ ਨਹੀਂ ਇਹ ਅੱਜ ਤਾਂ ਮੈਂ ਦਿਖਾਉਣ ਵਾਸਤੇ ਹੀ ਬੀਜ ਲਏ, ਪਰ ਮੈਂ ਬੀਜਦੀ ਬਹੁਤ ਘੱਟ ਹੁੰਦੀ ਇਹਨਾਂ ਨੂੰ, ਕਿਉਂਕਿ ਇਹ ਆਪ ਦੀ ਆਪ ਹੀ ਗਰੋ ਹੋ ਜਾਂਦੇ ਆ। ਹੁਣ ਇਸ ਤਰ੍ਹਾਂ ਇਹਨਾਂ ਨੂੰ ਹਲਕਾ ਮਾੜਾ ਜਿਹਾ ਪਾਣੀ ਦੇ ਦਾਂਗੇ ਅਤੇ ਇਹ ਇਸ ਤਰ੍ਹਾਂ ਆਪੇ ਹੀ ਮਿੱਟੀ ਦੇ ਵਿੱਚ ਆਪੇ ਹੀ ਗਰੋ ਹੋ ਜਾਣਗੇ। ਇਹਦੇ ਉੱਤੇ ਮਿੱਟੀ ਨਹੀਂ ਪਾਉਂਦੇ, ਕਿਉਂਕਿ ਜੇ ਆਪਾਂ ਮਿੱਟੀ ਪਾ ਦਿਆਂਗੇ ਇਹਦੇ ਉੱਤੇ ਤਾਂ ਇਹ ਬੀਜ ਬਹੁਤ ਬਰੀਕ ਹੈ ਅਤੇ ਉਹ ਵਿੱਚ ਦੱਬ ਜਾਂਦਾ, ਦੱਬ ਕੇ ਉਹਨੂੰ ਗਰੋ ਹੋਣ ਦੇ ਵਿੱਚ ਦਿੱਕਤ ਆਉਂਦੀ ਹੈਗੀ। ਅਤੇ ਆਹ ਹੁਣ ਆਪਣੇ ਆ ਗਏ ਅਫਰੀਕਨ ਡੇਜ਼ੀ, ਜੋ ਅਫਰੀਕਨ ਡੇਜ਼ੀ ਆ ਇਹ ਮੈਂ ਪਹਿਲਾਂ ਇਹਦੇ ਵਿੱਚ ਮੇਰੇ ਬੀਜ ਬੀਜੇ ਹੋਏ ਆ, ਮਤਲਬ ਇਸ ਦੇ ਮੈਰੀਗੋਲਡ ਦੇ ਵੀ ਥੋੜ੍ਹੇ ਜਿਹੇ ਬੀਜੇ ਹੋਏ ਆ, ਮੈਰੀਗੋਲਡ ਬੀਜੇ ਹੋਣ ਕਰਕੇ ਇਹ ਜਿਹੜਾ ਮੈਂ ਅਫਰੀਕਨ ਡੇਜ਼ੀ ਨੂੰ ਇਹਦੇ ਵਿੱਚੇ ਹੀ ਇਸ ਤਰ੍ਹਾਂ ਐਂ ਕਰਕੇ ਆਏ ਹਾਂ, ਇਸ ਤਰ੍ਹਾਂ ਐਂ ਹੌਲੀ ਹੌਲੀ ਦਵਾ ਦੇਵਾਂਗੇ। ਅਤੇ ਜਦੋਂ ਇਹਦੇ ਵਿੱਚੋਂ ਗਰੋ ਹੋ ਜੂਗਾ ਮੈਨੂੰ ਆਪੇ ਹੀ ਪਤਾ ਲੱਗ ਜੂਗਾ ਕਿ ਇਹ ਅਫਰੀਕਨ ਡੇਜ਼ੀ ਦੀ ਆ। ਫਿਰ ਇਹਨਾਂ ਨੂੰ ਕੱਢ ਕੇ ਆਪਾਂ ਹੋਰ ਗਮਲਿਆਂ ਦੇ ਵਿੱਚ ਅਲੱਗ ਅਲੱਗ ਲਾ ਦਿਆਂਗੇ ਅਤੇ ਇਹਦੇ ਫੁੱਲ ਫਲਾਵਰ ਬਹੁਤ ਸੋਹਣੇ ਹੁੰਦੇ ਆ ਕਿ, ਅਤੇ ਬਹੁਤ ਹੀ ਹਾਰਡੀ ਪਲਾਂਟ ਆ ਅਤੇ ਆਪਣੇ ਕੋਲ ਸਾਰਾ ਸਰਦੀ ਫਲਾਵਰਿੰਗ ਦਿੰਦਾ ਗਾ ਅਤੇ ਇਹ ਬਹੁਤ ਛੇਤੀ ਬੂਟਾ ਮਾਰਨ ਵਾਲਾ ਨਹੀਂ, ਆਪਣੇ ਕੋਲ ਕਿੰਨਾ ਟਾਈਮ ਸਾਰੀ ਸਰਦੀ ਫਲਾਵਰ ਦੇਊਗਾ। ਮੈਂ ਥੋੜ੍ਹੇ ਜਿਹੇ ਬੀਜ ਇਹਦੇ ਬੀਜ ਲਿਆ, ਬਾਕੀ ਦੇ ਬੀਜ ਮੈਂ ਫਿਰ ਜਦੋਂ ਇਹ ਨਿਕਲਿਆ ਇਹ ਮੈਨੂੰ ਰਿਜ਼ਲਟ ਦਾ ਪਤਾ ਲੱਗ ਗਿਆ ਕਿ ਹੁਣ ਟੈਂਪਰੇਚਰ ਇਹਨਾਂ ਦੇ ਬੀਜਣ ਲਈ ਠੀਕ ਹੈ, ਤਾਂ ਫਿਰ ਮੈਂ ਉਸ ਨੂੰ ਦੁਬਾਰਾ ਹੋਰ ਲਗਾਉਂਗੀ। ਆਹ ਹੁਣ ਆਪਣੇ ਹੈਗੇ ਆ ਮੈਰੀਗੋਲਡ ਦੇ, ਆਹ ਕਾਲੇ ਕਾਲੇ ਬੀਜ ਮੈਰੀਗੋਲਡ ਦੇ ਆ। ਇਸ ਨੂੰ ਹੌਲੀ ਕੁ ਦੇਣੇ, ਥੋੜ੍ਹਾ ਜਿਹਾ ਇਸ ਤਰ੍ਹਾਂ ਐਂ ਕਰਕੇ, ਇਸ ਤਰ੍ਹਾਂ ਹੀ ਐਂ ਮਿੱਟੀ ਦੇ ਵਿੱਚ ਐਂ ਕਰਕੇ ਆਈ ਹੌਲੀ ਕੁ ਦੇਣੇ ਪੋਲੇ ਕੁ ਰੱਖ ਦਿਆਂਗੇ ਅਤੇ ਉੱਤੇ ਹਲਕੀ ਜਿਹੀ ਆਪਾਂ ਇਹਦੇ ਉੱਤੇ ਮਿੱਟੀ ਹਲਕੀ ਦਵਾ ਦਿਆਂਗੇ। ਇਸ ਤਰ੍ਹਾਂ ਹਲਕੀ ਮਿੱਟੀ ਪਾ ਕੇ ਫਿਰ ਇਸ ਨੂੰ ਪਾਣੀ ਥੋੜ੍ਹੀਆਂ ਬੂੰਦਾਂ ਮੁਤਾਬਕ ਐਂ ਪਾਣੀ ਦੇ ਦਾਂਗੇ। ਜ਼ਿਆਦਾ ਪਾਣੀ, ਕਿਸੇ ਨੂੰ ਵੀ ਜ਼ਿਆਦਾ ਜ਼ੋਰ ਦੀ ਪਾਣੀ ਨਹੀਂ ਦੇਣਾ, ਕਿਉਂਕਿ ਮਿੱਟੀ ਦੇ ਵਿੱਚ ਫਿਰ ਦੱਬ ਕੇ ਫਿਰ ਜੋ ਬੀਜ ਆ ਉਹ ਪੁੰਗਰਨ ਦੇ ਵਿੱਚ ਦਿੱਕਤ ਆਉਂਦੀ ਆ ਉਹਨੂੰ। ਅਤੇ ਇੰਨੇ ਬੀਜ ਬੀਜ ਲਿਆ, ਬਾਕੀ ਦੇ ਬੀਜ ਜਿਹੜੇ ਦੂਸਰਾ ਮੈਰੀਗੋਲਡ ਰਹਿ ਗਿਆ, ਇੱਕ ਮੈਰੀਗੋਲਡ ਜਿਹੜਾ ਹੋਰ ਆ ਮੇਰੇ ਕੋਲ ਉਹ ਰਹਿ ਗਿਆ, ਉਹਨਾਂ ਨੂੰ ਥੋੜ੍ਹੇ ਦਿਨਾਂ ਲਈ ਮੈਂ ਰੁਕ ਕੇ ਅਗਸਤ ਦੇ ਐਂਡ ਦੇ ਵਿੱਚ ਗਰੋ ਕਰੂੰਗੀ, ਉਹ ਫਿਰ ਤੁਹਾਡੇ ਨਾਲ ਫਿਰ ਸ਼ੇਅਰ ਕਰੂੰਗੀ। ਆ ਬਾਕੀ ਦੇ ਬੀਜ ਮੇਰੇ ਜਿਹੜੇ ਰਹਿ ਗਏ ਆ ਉਹਨਾਂ ਨੂੰ ਮੈਂ ਫਿਰ ਦੁਬਾਰਾ ਲਾਉਂਗੀ ਅਤੇ ਫਿਰ ਇੰਨਾ ਆਪਾਂ ਦੇਖਦੇ ਹਾਂ ਵੀ ਇਹਦਾ ਰਿਜ਼ਲਟ ਆਪਾਂ ਨੂੰ ਕਿਵੇਂ ਮਿਲਦਾ। ਫਿਰ ਜਦੋਂ ਵੀ ਇਹ ਉੱਗ ਰਿਹਾ ਫਿਰ ਮੈਂ ਉਦੋਂ ਤੁਹਾਨੂੰ ਦਿਖਾਉਂਗੀ ਅਤੇ ਆਪਾਂ ਦੂਸਰੇ ਬੀਜ ਆਪਾਂ ਫਿਰ ਗਰੋ ਕਰਾਂਗੇ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ। ਕਈ ਵਾਰੀ ਬੀਜ ਖਰਾਬ ਹੋ ਜਾਂਦਾ ਕਿਉਂਕਿ ਹਜੇ ਗਰਮੈਸ਼ ਪੈ ਰਹੀ ਹੈ, ਊਂ ਬਾਰਿਸ਼ ਭਾਵਾਂ ਹੋ ਰਹੀ ਆ ਪਰ ਗਰਮੈਸ਼ ਹਜੇ ਹੈਗੀ ਆ, ਤਾਂ ਕਿ ਬੀਜ ਪੁੰਗਰਨ ਦੇ ਵਿੱਚ ਦਿੱਕਤ ਆਉਂਦੀ ਹੈ। ਅਤੇ ਇੰਨੀ ਸੀ ਆਪਣੀ ਵੀਡੀਓ, ਜੇ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਕਮੈਂਟ ਕਰਕੇ ਮੈਨੂੰ ਹੌਸਲਾ ਦਿੰਦੇ ਆ ਤਾਂ ਮੇਰਾ ਵੀਡੀਓ ਬਣਾਉਣ ਨੂੰ ਵੀ ਦਿਲ ਕਰਦਾ, ਤਾਂ ਬਹੁਤ ਪਿਆਰ ਦਿੰਦੇ ਹੋ ਆਪ ਜੀ ਦਾ ਬਹੁਤ ਧੰਨਵਾਦ।